प्रशासन वालों असी चार साल तो लगातार मांग करते थे भी यदा पानी का हल साडा किया जाए। पिंड दे 100 घर का नुकसान हो गया, 100 घर का, 100 घर का सारा समान खराब हो गया। ਲੀਪਾ ਪੋਤੀ ਕਰਨ ਦੇ ਵਿੱਚ ਖਰਚਾ ਹੈ, ਦੇਖਦੇ ਆ ਜੀ। ਹਾਂਜੀ ਇਹ ਕਰ ਦਾਂਗੇ, ਤੁਸੀਂ ਇਹ ਪ੍ਰੋਬਲਮ ਦੱਸੀ, ਇਹ ਕਰ ਦਾਂਗੇ, ਬਟ देयर इज ਨਥਿੰਗ। ਇਤਨਾ ਇਤਨਾ ਪਾਣੀ ਗੋਟੇ ਗੋਟੇ ਤੱਕ ਪਾਣੀ ਭਰਾ ਪੜ ਰੱਖਾ ਹੈ। ਤਾਂ ਅਗਰ ਰੋਡ ਬੰਦ ਕਰਤੇ ਹੈ ਤੋ ਆਸ ਪੜੋਸ ਕੇ ਲੋਕ ਲੜਤੇ ਕਿ ਪਾਣੀ ਕਿਉਂ ਰੋਕ ਦਿਆ। ਅਨਮੋਲ ਗਗਨ ਮਾਨ ਹੈ, ਆਪ ਦੀ ਹੈਗੀ ਹੈ, ਸਾਡੇ ਬਾਰੇ ਸੋਚੇਗੀ, ਲੇਕਿਨ ਨਾ ਉਹਨੇ ਜਦੋਂ ਦੀ ਬਣੀ ਹੈ ਨਾ ਉਰੇ ਆ ਕੇ ਸਾਡੇ ਦੇਸੂ ਮਾਜਰਾ ਦੇ ਵਿੱਚ ਕੋਈ ਚੱਕਰ ਮਾਰਿਆ ਹੈਗਾ। ਇਹ ਪ੍ਰੋਬਲਮ ਸਾਡੀ ਅੱਜ ਦੀ ਨਹੀਂ ਹੈ, ਇਹ ਹਰ ਸਾਲ ਦੀ ਹੈ। ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਕਮਲਦੀਪ ਕੌਰ। ਤਾਂ ਮੌਸਮ ਨੇ ਇੱਕ ਪਾਸੇ ਕਰਵਟ ਲਈ ਹੈ, ਤਾਂ ਪੂਰੇ ਪੰਜਾਬ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਬਰਸਾਤ ਹੋ ਰਹੀ ਹੈ। ਤਾਂ ਇੱਕ ਪਾਸੇ ਵੇਖਿਆ ਜਾਵੇ ਤਾਂ ਲੋਕਾਂ ਨੂੰ ਗਰਮੀ ਤੋਂ ਰਾਹਤ ਜ਼ਰੂਰ ਮਿਲੀ ਹੈ, ਪਰ ਦੂਜੇ ਪਾਸੇ ਪਾਣੀ ਜਿਹੜਾ ਹੈਗਾ ਲੋਕਾਂ ਦੇ ਘਰਾਂ ਵਿੱਚ ਵੀ ਵੜ ਰਿਹਾ। ਤਾਂ ਅਸੀਂ ਜੇਕਰ ਹਿਮਾਚਲ ਦੀ ਗੱਲ ਕਰ ਲਈਏ, ਉੱਥੇ ਵੀ ਲਗਾਤਾਰ ਇਮਾਰਤਾਂ ਡਿੱਗ ਰਹੀਆਂ ਨੇ, ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ, ਪਰ ਲੋਕਾਂ ਨੂੰ ਮੁਸ਼ਕਲਾਂ ਦੇ ਵੀ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਤਾਂ ਪੂਰੇ ਪੰਜਾਬ ਦੇ ਵਿੱਚ ਵੀ ਇਹ ਜਿਹੜੀਆਂ ਭਾਰੀ ਬਰਸਾਤ ਹੋ ਰਹੀ ਆ। ਖਰੜ ਦੇ ਵਿੱਚ ਅਸੀਂ ਮੌਜੂਦ ਹੈਗੇ, ਜਿੱਥੇ ਲੋਕਾਂ ਦੇ ਵੱਲੋਂ ਜਿਹੜਾ ਹੈਗਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਰੋਡ ਜਿਹੜੀ ਹੈਗੀ ਹੈ ਜਾਮ ਕਰ ਦਿੱਤੀ ਗਈ ਹੈ, ਲੋਕਾਂ ਦੇ ਵੱਲੋਂ ਜਾਮ ਇਸ ਕਰਕੇ ਲਾਇਆ ਗਿਆ ਕਿਉਂਕਿ ਇਹਨਾਂ ਦੇ ਘਰਾਂ ਦੇ ਵਿੱਚ ਜਿਹੜਾ ਹੈਗਾ ਪਾਣੀ ਵੜ ਗਿਆ, ਕੋਈ ਵੀ ਨਿਕਾਸੀ ਨਹੀਂ ਹੈ, ਕੋਈ ਵੀ ਨਿਕਾਸ ਦਾ ਪ੍ਰਬੰਧ ਜਿਹੜਾ ਹੈਗਾ ਨਹੀਂ ਕੀਤਾ ਗਿਆ, ਜਿਸ ਨੂੰ ਲੈ ਕੇ ਅੱਜ ਰੋਸ ਦੇ ਵੱਲੋਂ ਵਜੋਂ ਜਿਹੜਾ ਹੈਗਾ ਪੂਰਾ ਜਾਮ ਇਹਨਾਂ ਦੇ ਵੱਲੋਂ ਲਗਾ ਦਿੱਤਾ ਗਿਆ। ਤਾਂ ਸਾਰੇ ਖਰੜ ਵਾਸੀ ਹੈਗੇ ਨੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਵੜਿਆ, ਦੁਕਾਨਾਂ 'ਚ ਪਾਣੀ ਵੜ ਗਿਆ, ਤਾਂ ਸੜਕਾਂ ਪੂਰੀਆਂ ਜਿਹੜੀਆਂ ਜਲਥਲ ਹੋ ਗਈਆਂ ਨੇ। ਤਾਂ ਤਸਵੀਰਾਂ ਅਸੀਂ ਤੁਹਾਨੂੰ ਜਿਹੜੀਆਂ ਹੈਗੀਆਂ ਹਾਈਵੇ ਦਿਖਾ ਰਹੇ ਹਾਂ, ਖਰੜ ਦੀਆਂ ਤਸਵੀਰਾਂ ਹੈਗੀਆਂ। ਰੋਡ ਸਿੱਧਾ ਜਿਹੜਾ ਹੈਗਾ ਚੰਡੀਗੜ੍ਹ ਨੂੰ ਜਾਂਦਾ, ਇੱਧਰ ਦੇਖਿਆ ਜਾਵੇ ਤਾਂ ਰੂਪਨਗਰ ਨੂੰ ਇਹ ਜਿਹੜਾ ਹੈਗਾ ਰੋਡ ਜਾਂਦਾ। ਤਾਂ ਖਰੜ ਵਾਸੀ ਹੈਗੇ ਨੇ, ਜਾਮ ਲਾਇਆ ਗਿਆ ਤਾਂ ਕਿਤੇ ਨਾ ਕਿਤੇ ਮੁਸ਼ਕਲਾਂ ਇਹਨਾਂ ਨੂੰ ਵੀ ਆਉਂਦੀਆਂ ਨੇ। ਤਾਂ ਕਹਿ ਰਹੇ ਨੇ ਕੋਈ ਪਹਿਲੀ ਵਾਰ ਨਹੀਂ ਹੋਇਆ, ਜਦੋਂ ਵੀ ਬਰਸਾਤਾਂ ਦਾ ਮੌਸਮ ਹੁੰਦਾ, ਮੀਂਹ ਦਾ ਮੌਸਮ ਹੁੰਦਾ ਤਾਂ ਹਾਲ ਅਜਿਹੇ ਹੁੰਦੇ ਨੇ। ਹਾਲਾਂਕਿ ਜਦੋਂ ਸਰਕਾਰ ਬਣਨੀ ਹੁੰਦੀ ਆ ਤਾਂ ਬਹੁਤ ਸਾਰੇ ਜਿਹੜੇ ਨੇ ਵਾਅਦੇ ਲੋਕਾਂ ਦੇ ਨਾਲ ਕੀਤੇ ਜਾਂਦੇ ਨੇ, ਜਦੋਂ ਵੋਟਾਂ ਪੈਣੀਆਂ ਹੁੰਦੀਆਂ ਲੋਕਾਂ ਦੇ ਨਾਲ ਵਾਅਦੇ ਕੀਤੇ ਜਾਂਦੇ ਨੇ ਕਿ ਅਸੀਂ ਪੂਰੇ ਪ੍ਰਬੰਧ ਕਰਾਂਗੇ, ਪਰ ਜਦੋਂ ਸੱਤਾ ਦੇ ਵਿੱਚ ਪਾਰਟੀ ਆ ਜਾਂਦੀ ਤਾਂ ਉਸ ਤੋਂ ਬਾਅਦ ਕਿਤੇ ਨਾ ਕਿਤੇ ਜਿਹੜੇ ਵਿਧਾਇਕ ਹੈਗੇ ਨੇ, ਜਿਹੜੇ ਵੀ ਸਰਕਾਰ ਹੈਗੀ, ਆਪਣੇ ਵਾਅਦਿਆਂ ਤੋਂ ਅਣਗੌਲੇ ਜ਼ਰੂਰ ਹੁੰਦੀ ਦਿਖਾਈ ਦਿੰਦੀ ਹੈ। ਤਾਂ ਖਰੜ ਦੇ ਬਹੁਤ ਸਾਰੇ ਲੋਕ ਹੈਗੇ ਨੇ, ਅਸੀਂ ਉਹਨਾਂ ਦੇ ਨਾਲ ਜਿਹੜੀ ਹੈ ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਕਿਸ ਮਸਲੇ ਨੂੰ ਲੈ ਕੇ ਜਿਹੜੀ ਤੁਸੀਂ ਅੱਜ ਜਿਹੜਾ ਪ੍ਰੋਟੈਸਟ ਕਰ ਰਹੇ ਹੋ? ਪ੍ਰੋਟੈਸਟ ਮਸਲਾ ਇਹ ਆ ਜੀ, ਘੱਟ ਤੋਂ ਘੱਟ ਪਿਛਲੇ 4-5 ਦਿਨ ਤੋਂ ਮੀਂਹ ਪੈ ਰਿਹਾ, 6 ਦਿਨ ਤੋਂ ਮੀਂਹ ਪੈ ਰਿਹਾ। ਪ੍ਰਸ਼ਾਸਨ ਵੱਲੋਂ ਅਸੀਂ 4 ਸਾਲ ਤੋਂ ਲਗਾਤਾਰ ਮੰਗ ਕਰਦੇ ਸੀ ਵੀ ਇਹਦਾ ਪਾਣੀ ਦਾ ਹੱਲ ਸਾਡਾ ਕੀਤਾ ਜਾਵੇ। ਕਿਸੇ ਨੇ ਕੋਈ ਹੱਲ ਕੀਤਾ ਨਹੀਂ। ਸਾਡੇ ਜੋ ਮੌਜੂਦਾ ਐਮਸੀ ਸਾਹਿਬ ਨੇ ਉਹ ਵੀ ਅਜੇ ਤੱਕ ਉਰੇ ਪੁੱਜੇ ਨਹੀਂ ਹੈਗੇ। 3 ਦਿਨ ਦੇ ਅਸੀਂ ਉਰੇ ਮਰ ਰਹੇ ਹਾਂ, ਖਪ ਰਹੇ ਹਾਂ, ਕੋਈ ਗੱਲ ਨਹੀਂ। ਘੱਟ ਤੋਂ ਘੱਟ ਪਿੰਡ ਦੇ 100 ਘਰਾਂ ਦਾ ਨੁਕਸਾਨ ਹੋ ਗਿਆ, 100 ਘਰਾਂ ਦਾ ਸਾਰਾ ਸਮਾਨ ਖਰਾਬ ਹੋ ਗਿਆ। ਉਸ ਤੋਂ ਬਾਅਦ ਛੱਜੂ ਮਾਜਰਾ ਕਲੋਨੀ ਮੁੰਡੀ ਖਰੜ ਦੇ 100-150 ਘਰ ਉਹਨਾਂ ਦਾ ਨੁਕਸਾਨ ਹੋਇਆ। ਘੱਟ ਤੋਂ ਘੱਟ 400 ਘਰ ਪ੍ਰਭਾਵਿਤ ਹੋਇਆ ਇਹ ਮਸਲੇ ਨਾਲ। ਹੁਣ ਪਾਣੀ ਅਜੇ ਮੀਂਹ ਹਟੇ ਨੂੰ 4 ਘੰਟੇ ਹੋ ਗਏ, ਪਿੱਛੇ ਤੋਂ ਪਾਣੀ ਸਾਰਾ ਜੋ ਇਹਨਾਂ ਨੇ ਗਵਾਂਡਾਂ ਨੇ ਸੀਵਰ ਪਾਇਆ, ਸਾਰਾ ਮਣਾਣੇ ਵਰਗੇ ਪਿੰਡਾਂ ਦਾ, 10 ਪਿੰਡਾਂ ਦਾ ਇਕੱਠਾ ਹੋ ਕੇ ਉਹ ਪਾਣੀ ਸਾਰਾ ਸੜਕ ਦੇ ਨਾਲ ਨਾਲ ਨਾਲੇ 'ਚ ਹੀ ਹੋ ਕੇ ਸਾਡੇ ਪਿੰਡ ਨੂੰ ਮਾਰ ਕਰ ਰਿਹਾ। ਉਸ ਤੋਂ ਬਾਅਦ ਛੱਜੂ ਮਾਜਰਾ ਮੁੰਡੀ ਖੇਡ ਸਾਰੇ ਨੂੰ ਮਾਰ ਕਰ ਰਿਹਾ। ਇਸ ਦਾ ਪ੍ਰੋਟੈਸਟ ਹੈ ਜੀ, ਪ੍ਰਸ਼ਾਸਨ ਕੋਈ ਸੁਣ ਨਹੀਂ ਰਿਹਾ, ਪ੍ਰਸ਼ਾਸਨ ਦੀ ਨਾ ਸੁਣਵਾਈ ਹੋਣ ਕਰਕੇ ਅੱਜ ਸਾਨੂੰ ਸੜਕ ਜਾਮ ਕਰਨੀ ਪਈ। ਦੇਸੂ ਮਾਜਰਾ, ਛੱਜੂ ਮਾਜਰਾ, ਮੁੰਡੀ ਖਰੜ ਦੇ ਸਾਰੇ ਵਾਸੀ ਆ ਕੇ ਇਸ ਚੀਜ਼ ਦਾ ਪ੍ਰੋਟੈਸਟ ਕਰ ਰਹੇ ਨੇ ਤੇ ਪੁਰਜ਼ੋਰ ਪ੍ਰੋਟੈਸਟ ਕਰ ਰਹੇ ਨੇ। ਮਤਲਬ ਕਿ ਖਰੜ ਦੇ ਨਾਲ ਨਾਲ ਪਿੰਡਾਂ ਦੇ ਲੋਕ ਵੀ ਹੈਗੇ ਨੇ? ਖਰੜ ਦੇ ਨਾਲ ਨਾਲ ਦੇ ਪੂਰੇ 4 ਪਿੰਡ ਨੇ ਜੀ ਜੋ ਇਸ ਏਰੀਏ ਦੇ ਨਾਲ ਜੁੜਦੇ ਨੇ। ਸਭ ਤੋਂ ਪ੍ਰਭਾਵਿਤ ਦੇਸੂ ਮਾਜਰਾ, ਛੱਜੂ ਮਾਜਰਾ ਕਲੋਨੀ, ਛੱਜੂ ਮਾਜਰਾ ਪਿੰਡ, ਮੁੰਡੀ ਖਰੜ ਜੋ ਉੱਪਰਲਾ ਪਾਸਾ, ਐਮਸੀ ਕਲੋਨੀ ਸਾਰੀ ਹੋ ਰੱਖੀ ਆ ਜੀ। ਇਸ ਚੀਜ਼ ਨੂੰ ਸਾਰਿਆਂ ਨੂੰ ਸਾਡੀ ਹੱਥ ਬੰਨ ਕੇ ਮੀਡੀਆ ਜ਼ਰੀਏ ਬੇਨਤੀ ਕਰਦੇ ਹਾਂ ਵੀ ਪ੍ਰਸ਼ਾਸਨ ਸੁਣ ਨਹੀਂ ਰਿਹਾ, ਤੁਹਾਡੇ ਜ਼ਰੀਏ ਤੁਸੀਂ ਪ੍ਰਸ਼ਾਸਨ ਦੇ ਕੰਨਾਂ 'ਚ ਇਹ ਆਵਾਜ਼ ਪਹੁੰਚਾਓ ਤਾਂ ਜੋ ਸਾਡਾ ਹੱਲ ਹੋ ਸਕੇ। ਭਾਈ ਜੀ, ਕਿੰਨਾ ਸਮਾਂ ਹੋ ਗਿਆ ਪਹਿਲਾਂ ਤਾਂ ਤੁਹਾਨੂੰ ਪ੍ਰੋਟੈਸਟ ਕੀਤੇ ਨੂੰ, ਜਾਮ ਕੀਤੇ ਨੂੰ ਰੋਡ? ਅਸੀਂ ਜਾਮ ਕੀਤੇ ਹੋਏ 3 ਘੰਟੇ ਤੋਂ ਉੱਤੇ। 3 ਘੰਟਿਆਂ ਦੌਰਾਨ ਤੁਹਾਡਾ ਐਮਸੀ ਆਇਆ ਜਾਂ ਕੋਈ ਹਲਕਾ ਵਿਧਾਇਕ ਆਇਆ? ਕੋਈ ਪ੍ਰਸ਼ਾਸਨ ਆ ਰਿਹਾ ਪਰ ਉਹ ਲੀਪਾ ਪੋਤੀ ਕਰਨ ਦੇ ਚੱਕਰ 'ਚ, ਦੇਖਦੇ ਹਾਂ ਜੀ। ਹਾਂਜੀ ਇਹ ਕਰ ਦਾਂਗੇ, ਤੁਸੀਂ ਇਹ ਪ੍ਰੋਬਲਮ ਦੱਸੀ, ਇਹ ਕਰ ਦਾਂਗੇ, ਬਟ ਦੇਰ ਇਜ਼ ਨਥਿੰਗ, ਦੇ ਆਰ ਡੂਇੰਗ ਨਥਿੰਗ। हमारे उधर चन्नी सर वो है हमारे, उनको ही बोला, उन्होंने भी कुछ नहीं सुनाई, खाली देखते हैं आगे चले जाते हैं। इतना इतना पानी गोटे गोटे तक पानी भरा पड़ रखा है। हम अगर रोड बंद करते हैं तो आस पड़ोस के लोग लड़ते हैं कि पानी क्यों रोक दिया। तो हमें बताओ पानी जगह बनाएगा तो कैसे जाए?
अगर उधर की साइड रोकते हैं उधर की साइड कलेश होता है। अब हमारे घरों की बैक साइड से पानी लगे, सारी बेसमेंट है। सालों तो प्रॉब्लम जड़ी है, ये हमारे 6-7 साल से हो रही है जी। जब से प्रशासनिक अधिकारी जड़े ने, प्रशासनिक अधिकारी आ गए ने गल बात करने के लिए, इन्होंने आ रहे हैं तो कह रहे ने कोई ये कोई पहली समस्या नहीं है, कई सालों की जड़ी हैगी है, कई सालों की जड़ी कहते हैं यह समस्या आ रही है। तो प्रशासनिक अधिकारियों के नाल गलबात जड़ी है देखांगे। तो निज्जर रोड की यह गल कर रहे कि निज्जर रोड जड़ा गा पूरा ब्लॉक होया पिया, तो प्रशासनिक अधिकारी जड़े है अगे जा रहे हैं क्योंकि समस्या बहुत जी हैगी है, वड्डी हैगी है। तो तस्वीर से तुम जो सीधी दिखा रहे हैं भाई जी, कदों की समस्या चल रही है, किन्ने साल हो गए? ये समस्या नु होए नु तो 10 साल हो गए चलदी नु। पहला पहला पानी जांदा ही सिरकले देसू माजरा इत्थे छजमाया रोड च ओमिंगलेव च, हुण पानी आ गया मोहाली का सारा इधरला आ पिंडा का सारा अकपाल तो लग, जिन्ना पानी देसू माजरा आउंदा जां इधरी रोड तो दोनों मेन रोड तो वह सारा ओमिंगलेव च जांदा। तो ओमिंगलेव तो हो गए फिर सारा गांज तो देसू माजरे पिंडा निकल जाता होर सारे, मतलब आ जिहड़ी कलोनी ओमिंगलेव मेन वह आ वह सारी डुबी पई इस वेले 5-5 फुट पानी कलोनी के घर दुकाना बेसमेंटा सारे जी पानी आ, पर जी होम इनकलेव तकरीबन 5-5 फुट पानी है। तो 5-5 फुट देख लो घर 3-4 फुट घर चलता रहा, बाकी 5-5 फुट एमएलए है अनमोल गगनवाल, कदे आए कदे आए कोई नहीं आंदी। देखो असी वोटा पा के अनमोल गगनवाल नु बनाया, असी क्यों बनाया? पहला असी कांग्रेस देख ली, बीजेपी देख ली, भी चल अनमोल गगनवाल है आप दी हैगी साडे बारे सोचेगी, लेकिन ना उन्हें जदों की बनी है ना उरे आके साडे देसू माजरा दे विच कोई चक्कर मारिया हैगा, ना आके साडे लोगों का धन्यवाद किया भी तुसी आए हो सानू वोटा दे के जिताया, और साडी जिहड़ी डिवेलपमेंट सी ना पहला कोई हुई है ना हुण कोई हो रही हैगी है, सड़कां नालियां उवें दियां उवें पईयां हैगियां नेगे, ये बोलदे बहुत कुछ ने करदे कुछ नहीं हैगे। और अज साडे सारे लोगों के घरां दे विच पानी आ गया हैगा, साडे कमरियां दे विच भी पानी चला गया, उहदे वास्ते कौन जिम्मेवार है? पुछण जाओ तो बोलदे हैगे ने करदिआं करदिआं, उह अज जे असीं ना बंद करीए इहनूं ते बाद च इहनां ने फिर नहीं कुछ करना हैगा। हुण सानूं किसे नूं तंग करन दा शौक थोड़ी है, साडी खुद ही मजबूरी बनी हुई हैगी है। असीं रिक्वेस्ट करदे हैगे आ भी लोगों के कोल तुसीं जदों वोटा मंगण घर घर आने हो ना, उस तो बाद भी तुसी लोगों के कोले जाओ, लोगों की प्रॉब्लम समझो, तो असी कहने 100% नहीं कर सकते, कम से कम 50% तो तुसी हल कर दो, क्योंकि ऑफिस के विच बैठ के गल्लां करके कभी कम नहीं हो सकते, कम होणगे तुसी लोगों नू मिलोगे, लोगों की प्रॉब्लम सुनोगे, हल करोगे तो करके होएगा। अक के तुसी फिर एड्डा वड्डा जाम करिए, अरे लोकां दा साडा जिहड़ा उरे हुण सरकारी स्कूल के बाहर जिहड़ा हैगा वह जाम लग्या, कार कढ़नी होवे असी कार नहीं, और साडी जिहड़ी प्रॉपर्टी की वैल्यू हैगी आ उह ऑलरेडी वधन की बजाय जिहड़ी हैगी घट रही है, कादे वास्ते घट रही हैगी उह पाणे हुण कल नूं किसे ने मकान बेचना या कुछ करना हैगा, कोई आ के लेगा ही नहीं, देसू माजरा का नाम सुन के ही बंदा कहेगा यार मैं इत्थे की रहना, इत्थे लोकां दे कोले पाणी दा तां निकास नहीं हैगा, होर डिवेलपमेंट की होनी हैगी है। ਤਾਂ ਹੋਰ ਵੀ ਬਹੁਤ ਸਾਰੇ ਲੋਕ ਹੈਗੇ ਨੇ ਇਹਨਾਂ ਨਾਲ ਗੱਲ ਕਰਦੇ ਆ, ਬਾਈ ਜੀ ਕਿੰਨਾ ਕੁ ਨੁਕਸਾਨ ਹੋ ਗਿਆ? ਘੱਟੋ ਘੱਟ 2-2 ਲੱਖ ਰੁਪਏ ਦਾ ਨੁਕਸਾਨ ਆ ਸਾਰੇ ਘਰਾਂ ਦਾ, 60-70 ਘਰ ਪਾਣੀ 'ਚ ਡੁੱਬਦੇ ਆ, 5 ਵਾਰੀ ਡੁੱਬ ਚੁੱਕੇ, 5ਵੀਂ ਵਾਰੀ ਅੱਜ ਬਾਰਿਸ਼ ਆਈ ਆ, ਸਵੇਰੇ ਕੱਲ੍ਹ ਸ਼ਾਮੀ ਸੀਗੀ, ਹਫ਼ਤਾ ਪਹਿਲਾਂ ਆਈ ਆ, ਉਦਣ ਵੀ ਅਸੀਂ ਸਾਰਿਆਂ ਨੂੰ ਬੁਲਾਇਆ, ਇਹਨੂੰ ਪੁਲਿਸ ਵਾਲੇ ਆਇਆ ਕਹਿੰਦੇ ਜਾਮ ਨਾ ਲਾਇਓ ਤੁਸੀਂ ਬਈ, ਅਸੀਂ ਥੋੜ੍ਹਾ ਹੱਲ ਕਰਾਵਾਂਗੇ, ਉਹ ਅਸੀਂ JCB 1500 ਰੁਪਏ ਆਪਣੀ ਜੇਬ ਤੋਂ ਦੇਗਾ, ਅਸੀਂ ਰਸਤਾ ਪਟਾ ਕੇ ਪਾਣੀ ਕੱਢਿਆ ਤਾਂ ਲੋਕਾਂ ਦਾ ਪਾਣੀ ਥੱਲੇ ਉਤਰਿਆ ਘਰ ਤੋਂ, ਆਪਦੀ ਜੇਬ 'ਚੋਂ ਖਰਚਾ ਕੀਤਾ, ਹਾਲਾਂਕਿ ਇਹ ਪ੍ਰਸ਼ਾਸਨ ਕੋਈ ਪੈਸਾ ਦਾ ਕੋਈ ਨਹੀਂ ਸੁਣਦਾ, ਕਮੇਟੀ ਵਾਲੇ ਨੂੰ ਫੋਨ ਕਰੇ ਕਹਿੰਦੇ ਸਾਡੀ JCB 1 ਕਹੇਗੀ ਉਹ ਖਰੜ ਲੱਗੀ ਹੋਈ, ਸਾਡੇ ਕੋਲ MC ਨੂੰ ਦੱਸ ਲਿਆ ਕਹਿੰਦੇ ਸਾਡੇ ਕੋਲ ਟਾਈਮ ਹੈ ਨਹੀਂ, ਕੋਈ ਨਹੀਂ ਆਉਂਦਾ ਇੱਥੇ, CM ਤੱਕ ਮਤਲਬ CM ਤੱਕ ਲੈਟਰ ਲਿਖੇ ਹੋਏ ਹੈ, ਲੈਟਰਾਂ ਦੀ ਕਾਪੀਆਂ ਹੈ, ਪੂਰੀ ਸੁਸਾਇਟੀ ਮੈਂਬਰਾਂ ਦੇ ਸਭ ਕੁਝ ਸਾਈਨ ਹੋ ਕੇ ਐਪਲੀਕੇਸ਼ਨਾਂ ਗਈ ਹੋਈ ਹੈ, ਉਸ ਤੋਂ ਬਾਅਦ ਵੀ ਮਤਲਬ ਕੋਈ ਸੁਣਾਈ ਨਹੀਂ ਹੈ ਕਿਤੇ ਵੀ, ਕੋਈ ਪ੍ਰੋਸੈਸਿੰਗ ਨਹੀਂ ਹੈ ਕੋਈ ਉਹਦਾ, ਅਗਰ ਜੇ ਤੁਸੀਂ ਨੈਕਸਟ ਉਸੇ ਲੈਟਰ ਦਾ ਰੈਫਰੈਂਸ ਦਈਏ ਅੱਗੇ, ਉਸ ਤੋਂ ਬਾਅਦ ਵੀ ਜਾ ਕੇ ਕੋਈ ਮਤਲਬ ਫੋਲੋਅਪ ਨਹੀਂ, ਕੋਈ ਲੋਕਲ ਐਡਮਿਨ ਦੀ ਕੋਈ ਅਪਰੋਚ ਨਹੀਂ ਕਿ ਮਤਲਬ ਸੋਸਾਇਟੀ ਵਾਲਿਆਂ ਨੂੰ ਜਾਂ ਲੋਕਲ ਪਬਲਿਕ ਨੂੰ ਕੋਈ ਫੈਸਿਲਿਟੀ ਦਿੱਤੀ ਜਾਵੇ। ਜਾਮ ਲੱਗਣ ਤੋਂ ਕਿੰਨੇ ਬਾਅਦ ਕਿੰਨੇ ਸਮੇਂ ਬਾਅਦ ਪ੍ਰਸ਼ਾਸਨ ਵੀ ਬਹੁਤ ਐਕਸ਼ਨ ਸਾਹਿਬ ਆਏ ਵੇ ਆਪਣੇ ਕਮੇਟੀ ਦੇ, ਉਹ ਵਾਰ ਵਾਰ ਕਹਿੰਦੇ ਖੋਲੋ ਜਾਮ ਖੋਲੋ ਜਾਮ ਖੋਲੋ, ਅਸੀਂ ਉੱਪਰ ਗੱਲ ਕਰਾਂਗੇ ਬਿਲਕੁਲ ਨਹੀਂ, ਅਸੀਂ DC ਸਾਹਿਬ ਨੂੰ ਬੁਲਾਓ, ਕਹਿੰਦੇ DC ਸਾਹਿਬ ਸਟੇਸ਼ਨ ਹੈਗੇ ਆ, ਮੈਂ ਕਿਹਾ ADC ਨੂੰ ਬੁਲਾ ਲਓ, ਜ਼ਿੰਮੇਦਾਰ ਪੋਸਟ ਹੈ ਉਹ ਤਾਂ ਜਾ ਨਹੀਂ ਸਕਦੇ ਸਟੇਸ਼ਨ ਛੱਡ ਕੇ ਆਪਣਾ, ਉਸ ਤੋਂ ਬਾਅਦ ਕਹਿੰਦੇ SDM ਵੀ ਕਾਫੀ ਦੇਰ ਬਾਅਦ ਆਏ, ਫਿਰ SDM ਸਾਹਿਬ ਆਏ ਹੁਣ, ਕਹਿੰਦੇ ਅਸੀਂ ਦੇਖ ਲਿਆ ਮੌਕਾ ਦੇਖ ਰਹੇ ਹੱਲ ਕਰ ਰਹੇ ਆ, ਦੇਖ ਰਹੇ ਆ ਲੱਭਦੇ ਪਾਣੀ ਲੋਕਾਂ ਦੇ ਘਰ ਦੇਖ ਰਹੇ। ਸਕੂਲ ਦਾ ਹਾਲ ਦੇਖ ਲਓ ਜੀ, ਦੇਸੂ ਮਾਜਰੇ ਦਾ, ਬੱਚੇ ਪੜ੍ਹਨ ਆਉਂਦੇ ਔਰ ਇੰਨਾ ਪਾਣੀ ਆ, ਨੀਆਂ ਹੀ ਲਿਆਈਆਂ, ਕੋਈ ਐਕਸੀਡੈਂਟ ਹੋ ਗਿਆ ਕੌਣ ਜਵਾਬਦਾਰ ਆ, ਛੋਟੇ ਛੋਟੇ ਬੱਚੇ ਪੜ੍ਹਨ ਆਉਂਦੇ, ਹੁਣ ਤੁਸੀਂ 9 ਸੈਕਟਰ ਦਾ ਹੀ ਪਿਆ ਦੇਖ ਲਓ, ਇੱਕ ਬੱਚੀ ਉੱਥੇ ਉਹਦੇ ਐਕਸੀਡੈਂਟ ਉਹ ਹੋ ਗਿਆ, ਤਾਂ ਦੇਖ ਲਓ ਕਿੰਨੇ ਬੱਚੇ ਪੜ੍ਹਨ ਆਉਂਦੇ, ਤੁਸੀਂ ਅੰਦਰ ਜਾ ਕੇ ਦੇਖੋ ਜੀ, ਸਰਵੇ ਕਰਕੇ ਦੇਖੋ ਪਾਣੀ ਕਿੰਨਾ ਕਿੰਨਾ ਅੰਦਰ ਹੈਗਾ।
ਬਿਲਡਿੰਗਾਂ ਵੀ ਗਿਰ ਸਕਦੀਆਂ ਜੇ ਪਾਣੀ ਪੀ ਜਾਏ। ਸਰਕਾਰੀ ਸਰਕਾਰੀ ਸਕੂਲ ਸਕੂਲ ਹੈ ਜੀ, ਮੇਰਾ 5-5 ਫੁੱਟ ਪਾਣੀ ਖੜਾ ਹੈ, ਕਮਰੇ ਭਰੇ ਖੜੇ ਆ, ਅਕਸਰ ਨੂੰ ਕੋਈ ਬਿਲਡਿੰਗ ਗਿਰ ਗਈ। ਕੁਛ ਵੀਡੀਓ ਵੀ ਦਿਖਾ ਰਹੇ ਨੇ ਤਾਂ ਵੀਡੀਓ ਤੁਸੀਂ ਦੇਖ ਸਕਦੇ ਹੋ, ਖਰੜ ਦੀਆਂ ਵੀਡੀਓ ਕਹਿ ਰਹੇ ਨੇ। ਦੇਖੋ ਮੱਝ ਰਹੀ ਇਹ ਪਾਣੀ ਚੱਲ ਰਿਹਾ ਜੀ, ਦੇਖੋ ਪਾਣੀ ਬਹੁਤ ਹੈ ਜੀ, ਸਮਾਨ ਖਰਾਬ ਹੋਈ ਜਾਂਦਾ ਤਾਂ ਇਹ ਕਹਿ ਰਹੇ ਨੇ ਲੋਕਾਂ ਦਾ ਸਮਾਨ ਜਿਹੜਾ ਉਹ ਖਰਾਬ ਹੋ ਰਿਹਾ। ਦੇਖੋ ਗੋਲੀ ਕੀ ਹਾਲ ਹੈ, ਗੋਲੀ ਮੋਲੇ ਦਾ ਕੀ ਹਾਲ ਚਾਲ ਹੈ, ਇੰਨੇ ਗੋਲੇ ਬਣੀ ਲੱਖਾਂ ਦਾ ਇਨਸਾਨ ਲੋਕਾਂ ਹੋ ਗਿਆ, ਜਾਓ ਤਾਂ ਦੇਖੋ ਵੀ ਕੀ ਹਾਲ ਹੈ, ਕੋਈ ਨਹੀਂ ਆਇਆ ਸਾਡੇ ਪਾ। ਹਾਂਜੀ ਕੀ ਕਹਿੰਦੇ ਬਾਬਾ ਜੀ, ਪਾਣੀ ਵੀ ਖੜਾ ਜੀ, ਦੋ ਕਿੰਨਾ ਟਾਈਮ ਲੱਗ ਜਾਂਦਾ ਗਲੀਆਂ ਸੁੱਕਣ ਚ, ਸੁੱਕਣ ਜੀ ਸ਼ਾਮ ਤੱਕ ਇੰਜਣ ਵੀ ਲੱਗੇ ਹੋਏ, ਹਲੇ ਜਣ ਜਣ ਮੀਂਹ ਪੈ ਜਾਂਦਾ, ਰੋਜ਼ ਮੀਂਹ ਪੈਣ ਲੱਗ ਪੈਂਦਾ, ਨਿਕਾਸੀ ਹੈ ਨਹੀਂ ਕੋਈ ਵੀ, ਹਲੇ ਵੀ ਜੋ ਜੋ ਗੋਡੇ ਪਾਣੀ ਗੋਡੇ ਗੋਡੇ ਪਾਣੀ ਖੜਿਆ ਘਰਾਂ ਦੇ ਵਿੱਚ, ਲੋਕਾਂ ਦੇ ਪਾਣੀ ਖੜਿਆ। ਹਾਂਜੀ ਕੀ ਕੀ ਕਹਿ, ਇੱਕ ਘੰਟਾ ਮੀਂਹ ਪੈ ਜਾਏ ਨਾ ਤਾਂ ਗੋਡੇ ਗੋਡੇ ਪਾਣੀ ਆ ਜਾਂਦਾ, ਹੁਣ ਵੀ ਖੜਾ, ਅੱਜ ਤਾਂ ਫਿਰ 5-6 ਘੰਟੇ ਬਾਰਿਸ਼ ਹੋਈ ਆ, ਉਹ ਦੇਖੋ ਤੁਸੀਂ ਕਿੱਥੇ ਕਿੱਥੇ ਪਹੁੰਚਿਆ ਹੋਣਾ ਪਾਣੀ, ਤੇ ਕੱਲ ਸਵੇਰ ਦਾ ਮੀਂਹ ਪੈ ਰਿਹਾ। ਮੋਹਾਲੀ ਦਾ ਔਰ ਇਧਰ ਪਿੰਡਾਂ ਦਾ ਔਰ ਦੇਸੂ ਮਾਜਰੇ ਚ ਪਾਣੀ ਇਕੱਠਾ ਹੁੰਦਾ, ਦੇਸੂ ਮਾਜਰੇ ਦਾ ਪਿੰਡ ਜਿਹੜਾ ਪਾਣੀ ਆ ਉਹ ਡਿਵਰਟ ਕਰਕੇ ਇਧਰ ਓਮ ਇਨਕਲੇਵ ਨੂੰ ਭੇਜ ਦਿੱਤਾ ਛੱਜੂ ਮਾਜਰੇ ਰੋਡ ਨੂੰ, ਉਹ ਜੋ ਛੱਜੂ ਮਾਜਰੇ ਰੋਡ ਨੂੰ ਆ ਕੇ ਸਾਰਾ ਉਹ ਡੁੱਬ ਗਿਆ ਪਾਣੀ, ਇੱਧਰਲਾ ਪਾਣੀ ਜਿੰਨਾ ਸਾਰਾ ਇਕੱਠਾ ਹੋ ਕੇ ਉੱਧਰ ਜਾਂਦਾ ਓਮ ਇਨਕਲੇਵ, ਓਮ ਇਨਕਲੇਵ ਇਸ ਵੇਲੇ ਤੁਸੀਂ ਦੇਖ ਲਓ ਉੱਥੇ 5-5 ਫੁੱਟ ਪਾਣੀ ਹੋਏਗਾ, ਦੇਸੂ ਮਾਜਰੇ ਦਾ ਜਿਹੜੀ ਆ ਰੋਡ ਆਪਣੀ ਆ ਛੱਜੂ ਮੰਡਾ ਰੋਡ ਆ ਉਹ ਭਰੀ ਪਈ ਸਾਰੀ ਪਾਣੀ ਦੇ ਨਾਲ, ਇਹ ਪਾਣੀ ਇੱਧਰਲਾ ਜੋ ਇਕੱਠਾ ਹੋ ਕੇ ਸਾਰਾ ਪਾਣੀ ਉੱਧਰ ਜਾਂਦਾ। ਸੜਕਾਂ ਸੁੜਕਾਂ ਵੀ ਟੁੱਟ ਰਹੀਆਂ ਨੇ ਮੀਂਹ, ਲੋਕਾਂ ਦਾ ਬੁਰਾ ਹਾਲ ਹੈ ਜੀ, ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈ ਇਸ ਵੱਲ, ਜਦ ਵੀ ਆਉਂਦਾ ਹਮੇਸ਼ਾ ਕੋਈ ਨਾ ਕੋਈ ਗੋਲੀ ਦੇਈ ਮਿੱਠੀ ਚਲੋ ਲੰਘ ਜਾਂਦੇ ਆਪਣੇ ਕਰਕੇ, ਸਾਡੇ ਦੁਕਾਨਾਂ ਦਾ ਨੁਕਸਾਨ, ਵਿਕਾਸ ਕਰਾਂਗੇ ਕਹਿੰਦੇ ਨਾਲ, ਵਿਕਾਸ ਨਹੀਂ ਹੈ ਜੀ, ਸਭ ਨਾਮ ਦੇ ਆ, ਆ ਸਾਡੀ ਦੁਕਾਨਾਂ ਦੇ ਮੁੜ ਕੇ ਕੋਈ ਆ ਕੇ ਐਮ ਸੀ ਤੱਕ ਨੇ ਕੋਈ ਆ ਹੋਰ ਕੋਈ ਹੈ ਵਿਧਾਇਕ ਹੈ, ਕੋਈ ਨਹੀਂ ਆ ਕੇ ਦੇਖ ਕੇ ਗਿਆ, ਠੀਕ ਹੈ, ਸਾਡਾ 80,000 ਦੇ ਫਰਿੱਜ ਲੱਗੇ ਹੋਏ ਆ, ਕੌਣ ਦੇਖੂਗਾ ਇਹ ਦੱਸੋ ਮੈਨੂੰ, ਅਸੀਂ ਕਿੰਨਾ ਨੁਕਸਾਨ ਹੋ ਗਿਆ ਤੁਹਾਡਾ ਪਾਣੀ ਵੜ, ਨੁਕਸਾਨ ਹਰ ਵਾਰੀ ਹੋ ਰਿਹਾ, ਜਿੰਨਾ ਜਦ ਪਾਣੀ ਆਉਂਦਾ ਹਰ ਵਾਰੀ ਫਰਿੱਜਾਂ 'ਚ ਵੜ ਗਿਆ, ਕਦੇ ਕਾਸੀ 'ਚ ਵੜ ਗਿਆ, ਸਮਾਨ ਗਿੱਲਾ ਹੋ ਗਿਆ, ਕਿੱਥੇ ਤੱਕ ਅਸੀਂ ਚੱਕ ਚੱਕ ਕੇ ਕਿੱਥੇ ਕਿੱਥੇ ਰੱਖੀਏ ਇਹ ਦੱਸੋ, ਸਾਡੇ ਤਾਂ ਬਿਲਕੁਲ ਕੋਈ ਸੁਣਵਾਈ ਨਹੀਂ ਹੈਗੀ, ਅਸੀਂ ਤਾਂ ਪਰੇਸ਼ਾਨ ਹੋ ਗਏ ਹਾਂ। ਤਾਂ ਤਸਵੀਰਾਂ ਸੀ ਜਿਹੜੀਆਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹੈਗੇ, ਤਾਂ ਆਮ ਆਦਮੀ ਪਾਰਟੀ ਦੇ ਕੁਛ ਆਗੂ ਵੀ ਹੈਗੇ ਨੇ, ਸਿੱਧਾ ਤੁਹਾਡੇ 'ਤੇ ਇਲਜ਼ਾਮ ਲੱਗ ਰਹੇ, ਕਹਿੰਦੇ ਕੁਛ ਨਹੀਂ ਕੀਤਾ ਖਰੜ ਦਾ, ਕਹਿੰਦੇ ਬੁਰਾ ਹਾਲ ਆ ਘਰਾਂ 'ਚ ਪਾਣੀ ਵੜ ਰਹੇ। ਆਮ ਆਦਮੀ ਦੀ ਸਰਕਾਰ ਨੂੰ ਤਾਂ ਜੀ ਮਹੀਨੇ 3 ਹੋਏ ਬਣੇ ਨੂੰ, ਇਸ ਪ੍ਰੋਬਲਮ ਅੱਜ ਤੋਂ ਅੱਜ ਲੋਕ ਕਹਿ ਰਹੇ ਨੇ, ਕਹਿੰਦੇ ਸਾਡੇ ਵਿਧਾਇਕ ਅਨਮੋਲ ਗਗਨ ਮਾਨ ਕਹਿੰਦੇ ਇੱਕ ਵਾਰ ਵੀ ਸਾਡੇ ਕੋਲ ਆ ਕੇ ਆਏ, ਨਵੇਂ ਬਣ ਰਹੇ ਨਵੇਂ ਮੰਤਰੀ ਬਣੇ, ਸੋਹਾਂ ਚੱਕ ਰਹੇ ਉਹ ਤਾਂ ਉੱਧਰ ਫਸੇ ਹੋਏ ਹਜੇ, ਬਾਕੀ ਹੋਰ ਬੰਦੇ ਜਿਹੜੇ ਹੈਗੇ ਉਹ ਆ, ਵਿਧਾਇਕ ਨੂੰ ਤਾਂ ਤੁਹਾਨੂੰ ਲੱਗਦਾ ਨਹੀਂ ਗੇੜਾ ਮਾਰਨਾ ਚਾਹੀਦਾ ਸੀਗਾ, ਐਡੇ ਵੱਡਾ ਫਤਵਾ ਲੋਕਾਂ ਨੇ ਦਿੱਤਾ, ਆਪਾਂ ਵੀ ਤੁਸੀਂ ਆਓ ਭਾਈ ਇਹ ਕੰਮ ਦੇਖੋ ਸਾਡਾ, ਪਰ ਇਹ ਪ੍ਰੋਬਲਮ ਸਾਡੀ ਅੱਜ ਦੀ ਨਹੀਂ ਹੈ, ਇਹ ਹਰ ਸਾਲ ਦੀ ਹੈ, ਇਸ ਤਰ੍ਹਾਂ ਰਸਤਾ ਪੱਟਦੇ ਹਾਂ, ਰਸਤਾ ਪੱਟ ਕੇ ਪਾਣੀ ਕੱਢ ਦਿੰਦੇ ਹਾਂ, ਲੋਕਾਂ ਦਾ ਮਸਲਾ ਹੱਲ ਹੋ ਜਾਂਦਾ, ਉਸ ਤੋਂ ਬਾਅਦ ਸਰਕਾਰ ਵੀ ਚੁੱਪ ਹੋ ਜਾਂਦੀ, ਲੋਕ ਵੀ ਚੁੱਪ ਹੋ ਜਾਂਦੇ, ਇਹ ਅੱਜ ਦਾ ਨਵਾਂ ਮਸਲਾ ਨਹੀਂ ਹੈਗਾ, ਇਹ ਹੁਣ ਕੰਮ ਆ, ਹੁਣ ਇੱਥੇ ਵੀ ਸਾਡੇ ਪਿੰਡ ਦੀ ਆਬਾਦੀ ਬਹੁਤ ਜ਼ਿਆਦਾ, ਕੋਈ ਇਹੋ ਜਿਹੀ ਗੱਲ ਨਹੀਂ, ਪਰ ਉਹੀ ਲੋਕ ਆਏ ਵੇ ਜਿਨ੍ਹਾਂ ਨੂੰ ਤਕਲੀਫ ਹੈ, ਜਿਨ੍ਹਾਂ ਨੂੰ ਤਕਲੀਫ ਨੇ ਉਹ ਵੀ ਨਹੀਂ ਆਏ ਵੇ ਹੈ, ਪਿੰਡ ਦੇ ਲੋਕ ਨਹੀਂ ਖੁਦ ਆਏ ਹੋਏ, ਜਿਨ੍ਹਾਂ ਨੂੰ ਤਕਲੀਫ ਨੇ ਉਹ ਕੋਈ ਨਹੀਂ ਆਇਆ ਹੋਇਆ, ਤਕਲੀਫ ਨਾਲ ਤਾਂ ਫਿਰ ਲੋਕ ਆਉਂਦੇ ਹੀ, ਤਕਲੀਫ ਉਹ ਆ ਰਹੇ ਹੈ, ਉਹ ਖੜੇ ਆ, ਉਹ ਉਨੇ ਕੇ ਲੋਕ ਖੜੇ ਹੈ ਜਿਨ੍ਹਾਂ ਨੂੰ ਤਕਲੀਫ ਹੈ, ਜਿਨ੍ਹਾਂ ਦੇ ਘਰਾਂ 'ਚ ਪਾਣੀ ਆ, ਪ੍ਰਸ਼ਾਸਨ ਵੀ ਇੱਕ ਬੜੇ ਟਾਈਮ ਬਾਅਦ ਆਏ, ਕਹਿੰਦੇ ਸੀ ਜਦੋਂ ਜਾਮ ਪੂਰਾ ਲਗਾ ਦੋ ਬਹੁਤ ਟਾਈਮ ਬਾਅਦ ਸਾਡੇ ਕੋਲ, ਕਹਿੰਦੇ ਸੁਣ ਲਾ, ਪ੍ਰਸ਼ਾਸਨ ਨੂੰ ਤਾਂ ਜੀ ਅਸੀਂ ਬਥੇਰਾ ਰੌਲਾ ਪਾਇਆ, ਬਥੇਰਾ ਕਹਿੰਦੇ ਰਹੇ ਹਾਂ, ਕੋਈ ਕਹਿੰਦਾ ਡੀਸੀ ਸਾਹਿਬ ਇੱਥੇ ਹੈ ਨਹੀਂ, ਕੋਈ ਕਹਿੰਦਾ ਐਸਡੀਐਮ ਸਾਹਿਬ ਇੱਥੇ ਹੈ ਨਹੀਂ, ਵੀ ਉਹ ਆਊਟ ਆਫ ਸਟੇਸ਼ਨ ਗਏ ਹੋਣ, ਦੱਸੋ ਉਹਦਾ ਹੁਣ ਹੱਲ ਅਸੀਂ ਕਿਆ ਕਰ ਸਕਦੇ ਹਾਂ, ਆ ਤਾਂ ਜਦੋਂ ਹੁਣ ਜ਼ੋਰ ਪਿਆ, ਦੇਖੋ ਹੁਣ ਅਸੀਂ ਇਹਨਾਂ ਦੇ ਨਾਲ ਜਦੋਂ ਤੱਕ ਸਾਡਾ ਮਸਲਾ ਹੱਲ ਨਹੀਂ ਕਰਦੇ, ਜੇ ਕਿਸੇ ਤਰੀਕੇ ਨਾਲ ਅੱਜ ਜਾਮ ਖਲਾਉਂਦੇ ਵੀ ਹੈ, ਪਰ ਕੱਲ੍ਹ ਨੂੰ ਅਸੀਂ ਉਸ ਤੋਂ ਬਾਅਦ ਫਿਰ ਅਸੀਂ ਇਹਦੀ ਕੋਈ ਨਹੀਂ ਰਿਕੁਐਸਟ ਨਹੀਂ ਸੁਣਨੀ, ਹੁਣ ਤੁਸੀਂ ਬਰਾਬਰ ਲਾਉਂਗੇ ਜਾਮ ਨਾਲ ਖੜੇ ਲੋਕਾਂ ਦੇ, ਅਸੀਂ ਬਰਾਬਰ ਖੜੇ ਹਾਂ ਜੀ, ਅਸੀਂ ਤਾਂ ਪਹਿਲਾਂ ਬਰਾਬਰ ਖੜੇ ਹਾਂ, ਉੱਧਰ ਵੀ ਅਸੀਂ ਸੜਕਾਂ ਦਾ ਕੰਮ ਕਰਾ ਰਹੇ, ਮੈਂ ਸਗੋਂ ਜੇਈ ਨੂੰ ਰੋਕਿਆ, ਜੇਈ ਸੜਕਾਂ ਉੱਚੀਆਂ ਲੱਗਿਆ ਸੀ ਕਰਨ ਸਾਡੀਆਂ ਅੰਦਰ ਦੀਆਂ, ਮੈਂ ਕਿਹਾ ਵੀ ਉੱਚੀਆਂ ਸੜਕਾਂ ਕਰਨਾ ਹੱਲ ਨਹੀਂ ਹੈ, ਇਹ ਪੈਪ ਆਓ, ਪੈਪ ਪਾ ਕੇ ਪਾਣੀ ਦੀ ਨਿਕਾਸੀ ਕਰੋ ਤਾਂ ਮਸਲਾ ਹੱਲ ਹੋ ਜਾਊਗਾ, ਜੇ ਤੁਸੀਂ ਸੜਕਾਂ ਉੱਚੀਆਂ ਕਰੋਗੇ ਪਾਣੀ ਤਾਂ ਸਾਡਾ ਸਾਰੇ ਪਿੰਡ ਦਾ ਸਾਰਾ ਪਾਣੀ ਸੜਕ ਦੇ ਵਿੱਚ ਨੂੰ ਜਾਂਦਾ, ਗਲੀ ਦੇ ਵਿੱਚ ਨੂੰ, ਨਾ ਕਿ ਪੈਪ ਦੇ ਵਿੱਚ ਨੂੰ ਜਾਂਦਾ। ਮੈਂ ਬੋਲਣਾ ਚਾਹੁੰਦਾ ਮੈਡਮ, ਮੈਂ ਅਸੀਂ ਟ੍ਰੈਫਿਕ 'ਚ ਜਾਮ 'ਚ ਬਲੌਕ ਹੋਏ ਹੋਏ ਹਾਂ, ਅਤੇ ਪਿੱਛੇ ਐਂਬੂਲੈਂਸਾਂ ਵੀ ਖੜੀਆਂ, ਪਿੰਡਾਂ ਵਾਲਿਆਂ ਦੀ ਪ੍ਰੋਬਲਮ ਜਾਇਜ਼ ਹੈ, ਪਰ ਮਰੀਜ਼ ਵੀ ਕਾਰਾਂ 'ਚ ਬੈਠੇ ਨੇ, ਕੋਈ ਹੋਰ ਵੀ ਪ੍ਰੋਬਲਮ ਹੈ, ਲੋਕਾਂ ਨੂੰ ਜਲਦੀ ਟਾਈਮ 'ਤੇ ਵੀ ਪਹੁੰਚਣਾ, ਮੈਂ ਭਰਾਵਾਂ ਨੂੰ ਰਿਕੁਐਸਟ ਕਰਨਾ ਚਾਹਾਂਗਾ, ਅਸੀਂ ਇਹਨਾਂ ਦਾ ਸਾਥ ਦੇਵਾਂਗੇ, ਅਸੀਂ ਚੰਡੀਗੜ੍ਹ ਤੋਂ ਹਾਂ, ਕਾਈਂਡਲੀ ਇੱਕ ਵਾਰੀ ਟ੍ਰੈਫਿਕ ਰਿਲੀਜ਼ ਕਰਨ ਤਾਂ ਕਿ ਮਰੀਜ਼ ਘੱਟੋ ਘੱਟ ਜਾ ਲੱਗਦਾ, ਜਿਹੜੇ ਮਰੀਜ਼ ਹੈਗੇ ਚਲੋ ਉਹਨਾਂ ਨੂੰ ਤੁਹਾਨੂੰ ਕੱਢ ਦੇਣਾ ਚਾਹੀਦਾ, ਜਿਹੜੇ ਮਰੀਜ਼ ਆ ਮਰੀਜ਼ਾਂ ਨੂੰ ਅਸੀਂ
मैं उतो चुर के आया जी, घटो घट 2 किलोमीटर तुर के आया। मैं चंडीगढ़ जाना, कि आए पिछ असी तो उत नूरपुर बेदी तो आए हैं जी। मजबूर कोई शौक नहीं है, धरने लाना कोई शौक नहीं है, कहते जाम लाना क्योंकि साड़ी सुनवाई नहीं होंगी तो सानू अक के जड़ा है जाम लाना पिया। तो प्रशासनिक अधिकारियों की गल कर रहे कि घंटे अद्धे घंटे बाद जड़े ने प्रशासनिक अधिकारी इतने पहुंचते हैं। तस्वीर असं तुम एक और फिर दिखा दें, खरड़ चंडीगढ़ रोड हैगा, खरड़ दे विच जाम लगाया गया खरड़ निवासियों के वलों, क्योंकि दिक्कत लगातार आती है। कहिंदे जदों भी मीह का मौसम हुंदा, जदों हर साल बरसातां हुंदियां ने तां आही हाल हुंदा, घरां दे विच पानी जांदा, दुकानां च पानी वड़ जांदा, लखां दा कहिंदे नुकसान साडा हो जांदा। कहिंदे सानूं अक के मजबूर हो के सानूं कहिंदे धरना लाउणा पिया, साडा कोई कोई निजी किसी नाल कोई वैर नहीं, कोई विरोध नहीं, असीं निजी किसी नूं तंग नहीं करना चाहुंदे, कहिंदे साडी मजबूरी है। तां तस्वीरां सीधियां दिखा रहे, हालांकि प्रशासनिक अधिकारी जिहड़े हैगे ने उह पुज्जे होए ने, लोकां दे नाल जिहड़ी गलबात कर रहे ने। आम आदमी पार्टी दे आगू भी साडे नाल सी, पर उह भी किते ना किते जिहड़ा हैगा लोकां दा साथ दे रहे ने, कह रहे ने कि जिन्ना समां साडा हल नहीं हुंदा उन्ना समां असीं इत्थे पक्का धरना ला के बैठांगे। तां यात्री भी किते ना किते खज्जल खुआर होणे, तां दूजे पासे लोक भी कह रहे ने कि असीं भी मजबूर आ, मजबूरी वास्ते सानूं जिहड़ा धरना लाउणा पिया। फिलहाल कैमरा में विनय दे नाल कमलदीप कौर, खरड़।